बरसों बादल तुम्हारी रास अब तक रहे, बरसों बादल तुम्हारी। गाइस ਤੁਹਾਡਾ ਆਪਣੇ ਇੱਕ ਹੋਰ ਬਲੌਗ ਦੇ ਵਿੱਚ। ਸੋ ਅੱਜ ਅਸੀਂ ਆਏ ਸੀ ਜੀ ਖੇਤ ਆਪਣੀ ਮੋਟਰ ਤੇ। ਧੁੱਪ ਬਹੁਤ ਪੈ ਰਹੀ ਇਸ ਕਰਕੇ ਕਣਕ ਨੂੰ ਪਾਣੀ ਦੇਣਾ ਜ਼ਰੂਰੀ ਹੋ ਗਿਆ। ਸੋ ਮੈਂ ਕਿਹਾ ਚਲੋ ਪਾਣੀ ਵਾਲਾ ਕੰਮ ਵੀ ਕੱਢ ਲਈਏ। ਸੋ ਤੁਸੀਂ ਕਹਿਣਗੇ ਅੱਜ ਇਹ ਬਾਈ ਟਰੈਕਟਰ ਦੇ ਬਲੌਗ ਛੱਡ ਕੇ ਪਾਣੀ ਵੱਲ ਕਿੱਥੇ ਹੋ ਗਿਆ, ਖੇਤੀ ਵੱਲ। ਤੇ ਬਾਈ ਜੀ ਆਪਣੇ ਬਲੌਗ ਤੇ ਇਦਾਂ ਇਹ ਫਾਰਮਿੰਗ ਰਿਲੇਟਡ ਹਰ ਇੱਕ ਤੁਹਾਨੂੰ ਚੀਜ਼ ਵੇਖਣ ਨੂੰ ਮਿਲੂਗੀ। ਤੇ ਚਲੋ ਮੈਂ ਦਿਖਾਉਂਦਾ ਤੁਹਾਨੂੰ ਆਪਣੀ ਖੇਤੀਬਾੜੀ ਤੇ ਆਪਣੀ ਮੋਟਰ। ਲਓ ਜੀ ਚੈੱਕ ਕਰੋ, ਇਹ ਆ ਜੀ ਆਪਣੇ ਹਿਮਾਚਲ ਦੀ ਖੇਤੀਬਾੜੀ, ਹਿਮਾਚਲ ਡਿਸਟ੍ਰਿਕਟ ਉਨਾ। ਲਾਈਟ ਗਈ ਹੋਈ ਇਸ ਕਰਕੇ ਮੋਟਰ ਬੰਦ ਹੋ ਗਈ। ਤੇ ਬੀਜ ਬਾਈ ਅਸੀਂ ਬੀਜਿਆ ਏ ਇੱਧਰ 30-86। ਕੁਆਲਿਟੀ ਕਰੋ ਕਣਕ ਦੀ ਚੈੱਕ, ਕਾਫੀ ਅੱਛੀ ਕੁਆਲਿਟੀ ਹੈ। ਛਿੱਲਾ ਵੀ ਕਾਫੀ ਲੰਬਾ ਹੈ ਤੇ ਤਕਰੀਬਨ ਹੁਣ ਲਾਸਟ ਹੀ ਪਾਣੀ ਲੱਗਦਾ, ਇੱਕ ਅੱਧਾ ਪਾਣੀ ਹੋਰ ਲਾਉਣਾ ਪਊਗਾ। ਤੇ ਆਪਣੇ ਨਾਲ ਵਾਲੇ ਖੇਤ 'ਚ ਇਹ ਬੀਜੀ ਆ ਮੇਰੇ ਖਿਆਲ 'ਚ 29-67। ਇਹ ਕੁਆਲਿਟੀ ਕੁਛ ਕਣਕ ਦੀ ਇੰਨੀ ਚੰਗੀ ਨਹੀਂ ਨਿਕਲੀ ਕਿਉਂਕਿ ਉੱਪਰ ਥੱਲੇ ਬੜੀ ਜ਼ਿਆਦਾ ਕਣਕ ਇਹਦੇ 'ਚ, ਮਿਕਸ ਕਣਕ ਹੈ ਮਤਲਬ ਇਹ ਕਿਤੇ ਲੋਕਲ ਲੱਗਦੀ ਵਰਾਇਟੀ, ਪਰ ਇਹ ਨੀਚੇ ਵਾਲੇ ਖੇਤਾਂ 'ਚ ਤਕਰੀਬਨ ਸਾਰੀ ਕਣਕ ਸਹੀ ਹੈ। ਅਤੇ ਲਾਈਟ ਚੱਲ ਗਈ ਇਸ ਕਰਕੇ ਥੋੜ੍ਹਾ ਪਾਣੀ ਬੰਦ ਹੋ ਗਿਆ। ਪੰਜਾਬੀਆਂ ਨੂੰ ਤਾਂ ਚਲੋ ਇੱਕ ਚੀਜ਼ਾਂ ਇੱਕ ਨੋਰਮਲੀ ਮਿਲਦੀਆਂ ਦੇਖਣ ਨੂੰ, ਖੇਤੀਬਾੜੀ ਖੇਤ ਉਹਨਾਂ ਦੇ ਵੱਡੇ ਵੱਡੇ, ਪਰ ਆਪਣਾ ਹਿਮਾਚਲ ਦੀ ਖੇਤੀ ਬਾੜੇ ਦੱਸ ਰਿਹਾ ਮੈਂ ਤੁਹਾਨੂੰ ਕਿ ਹਿਮਾਚਲ 'ਚ ਖੇਤੀ ਕਿੱਦਾਂ ਹੁੰਦੀ ਹੈ ਅਤੇ ਆਪਣਾ ਇਹ ਹਿਮਾਚਲ ਦੇ ਖੇਤ ਅਤੇ ਪਾਣੀ ਮੋਟਰਾਂ ਆਪਣੀਆਂ। ਆ ਖੇਤ ਦੀ ਕਣਕ ਦੀ ਕੁਆਲਿਟੀ ਵੀ ਸਹੀ ਹੈ, ਤਕਰੀਬਨ ਆਲਮੋਸਟ 80% ਕਣਕ ਲੈਵਲ 'ਚ ਹੈਗੀ, ਥੋੜ੍ਹੀ ਆ ਉੱਪਰ ਥੱਲੇ। ਬਾਕੀ ਛਿੱਲਾ ਵੀ ਸਹੀ ਹੈ, ਕੁਛ ਏਰੀਏ 'ਚ ਆਪਣੇ ਉਰੇ ਕਣਕਾਂ ਪੱਕਣ ਵੀ ਲੱਗ ਪਈਆਂ। ਲਓ ਜੀ ਆ ਗਈ ਲਾਈਟ, ਕਰੋ ਚੈੱਕ, ਇਹ 5 horsepower ਦੀ ਮੋਟਰ ਲਾਈ ਅਸੀਂ। ਆਪਣੇ ਗੁਜ਼ਾਰੇ ਲਾਇਕ ਬਥੇਰਾ ਪਾਣੀ ਹੋ ਜਾਂਦਾ ਕਿਉਂਕਿ ਆਪਣੇ ਹੈ ਨਾ ਇਸ ਏਰੀਏ 'ਚ ਖੇਤ ਵੀ ਇੰਨੇ ਵੱਡੇ ਨਹੀਂ ਹੁੰਦੇ, ਛੋਟੇ ਛੋਟੇ ਅਸੀਂ ਕਿਆਰੇ ਬਣਾਉਂਦੇ ਹਾਂ, ਛੋਟੇ ਛੋਟੇ ਕਿਆਰੇ ਬਣਾ ਕੇ ਅਤੇ ਫਿਰ ਉਸ ਹਿਸਾਬ ਨਾਲ ਪਾਣੀ ਲਾਈਦਾ। ਬਸ ਅੱਜ ਦੀ ਵੀਡੀਓ 'ਚ ਥੋੜ੍ਹਾ ਇਹ ਸੀਗਾ ਕਿ ਆਪਣੇ ਖੇਤ ਦੱਸ ਦੇਵਾਂ ਤੁਹਾਨੂੰ ਆਪਣੀ ਕਣਕ ਕਿੱਦਾਂ ਦੀ ਲੱਗੀ ਹੈ ਅਤੇ ਪਾਣੀ, ਅਤੇ ਮੈਂ ਹੁਣ ਕਰ ਲੈਂਦਾ ਕੰਮ, ਫਿਰ ਅੱਜ ਪੂਰਾ ਦਿਨ ਪਾਣੀ ਹੀ ਲਾਵਾਂਗੇ ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਬਾਏ ਬਾਏ, ਟੇਕ ਕੇਅਰ।